ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਆਪਾਂ ਨੂੰ ਸਿਲਾਈ ਉੱਪਰ 12 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 3 ਕੁੰਡੇ ਵੱਧ। ਦੇਖੋ ਜੀ ਇਸ ਤਰ੍ਹਾਂ ਦਾ ਦਿਖਾਈ ਦਿੰਦਾ ਡਿਜ਼ਾਈਨ ਬਣਿਆ ਹੋਇਆ। ਚਲੋ ਜੀ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ ਬਣਾਉਣਾ। ਮੈਂ 15 ਕੁੰਡੇ ਲੈਤੇ ਨੇ ਸਿਲਾਈ ਉੱਪਰ। ਪਹਿਲਾ ਕੁੰਡਾ ਆਪਾਂ ਇਸ ਤਰ੍ਹਾਂ ਹੀ ਉਤਾਰ ਲਵਾਂਗੇ। ਇੱਕ ਕੁੰਡਾ ਸਿੱਧਾ ਬੁਣਾਂਗੇ ਇਸ ਤਰ੍ਹਾਂ ਬਲ ਪਾ ਕੇ 4 ਕੁੰਡੇ ਉਲਟੇ ਬੁਣਾਂਗੇ। 1 2 3 4 3 ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। 4 ਕੁੰਡੇ ਫਿਰ ਉਲਟੇ ਬੁਣਾਂਗੇ। 1 2 3 4 ਸਿਲਾਈ ਉੱਪਰ ਇਸ ਤਰ੍ਹਾਂ ਬਲ ਪਾਵਾਂਗੇ। ਇੱਕ ਕੁੰਡਾ ਸਿੱਧਾ ਬੁਣਾਂਗੇ ਤੇ ਇਸ ਵਾਲੇ ਕੁੰਡੇ ਨੂੰ ਇਸ ਤਰ੍ਹਾਂ ਹੀ ਉਤਾਰ ਲਵਾਂਗੇ। ਉਲਟੀ ਸਿਲਾਈ 2 ਨੰਬਰ। ਇਹ ਸਾਰੀ ਆਪਾਂ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਤੀਸਰੀ ਸਿਲਾਈ ਇੱਕ ਕੁੰਡਾ ਸਿੱਧਾ ਬੁਣਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਬਲ ਪਾਵਾਂਗੇ ਤੇ ਇੱਕ ਕੁੰਡਾ ਸਿੱਧਾ ਬੁਣਾਂਗੇ। ਇਸ ਤਰ੍ਹਾਂ 3 ਕੁੰਡੇ ਉਲਟੇ 1 2 3 ਆਹ 3 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਇਸ ਤਰ੍ਹਾਂ 3 ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਕੇ ਬਲ ਪਾਵਾਂਗੇ ਤੇ ਇੱਕ ਕੁੰਡਾ ਸਿੱਧਾ ਬੁਣਾਂਗੇ। ਚੌਥੀ ਸਿਲਾਈ ਉਲਟੀ ਬੁਣਾਂਗੇ। ਪੰਜਵੀਂ ਸਿਲਾਈ ਇੱਕ ਕੁੰਡਾ ਸਿੱਧਾ ਬੁਣਾਂਗੇ, ਧਾਗਾ ਆਪਣੇ ਵੱਲ ਕਰਕੇ ਤੇ ਜਾਲੀ ਪਾ ਕੇ ਬਲ ਪਾਵਾਂਗੇ ਇਸ ਤਰ੍ਹਾਂ ਤੇ 2 ਕੁੰਡੇ ਸਿੱਧੇ ਬੁਣਾਂਗੇ। ਇਸ ਤਰ੍ਹਾਂ 2 ਕੁੰਡੇ ਉਲਟੇ ਬੁਣਾਂਗੇ। 3 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਇਸ ਤਰ੍ਹਾਂ 2 ਕੁੰਡੇ ਉਲਟੇ ਬੁਣਾਂਗੇ, ਧਾਗਾ ਦੂਸਰੀ ਸਾਈਡ ਕਰਾਂਗੇ, 2 ਕੁੰਡੇ ਸਿੱਧੇ ਬੁਣਾਂਗੇ, ਧਾਗਾ ਆਪਣੇ ਵੱਲ ਕਰਕੇ ਕੁੰਡਾ ਸਿੱਧਾ ਬੁਣਾਂਗੇ ਤੇ ਇੱਥੇ ਬਲ ਪਾ ਕੇ ਜਾਲੀ ਬਣਾਵਾਂਗੇ। ਛੇਵੀਂ ਸਿਲਾਈ ਉਲਟੀ ਬੁਣਾਂਗੇ। ਸੱਤਵੀਂ ਸਿਲਾਈ ਇੱਕ ਕੁੰਡਾ ਸਿੱਧਾ ਬੁਣਾਂਗੇ, ਧਾਗਾ ਆਪਣੇ ਵੱਲ ਕਰਕੇ ਬਲ ਪਾਵਾਂਗੇ ਤੇ 3 ਕੁੰਡੇ ਫੇਰ ਸਿੱਧੇ ਬੁਣਾਂਗੇ। 1 2 3 ਇੱਕ ਕੁੰਡਾ ਉਲਟਾ ਬੁਣਾਂਗੇ, 3 ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ, ਇੱਕ ਕੁੰਡਾ ਫੇਰ ਉਲਟਾ ਬੁਣਾਂਗੇ, 3 ਕੁੰਡੇ ਸਿੱਧੇ ਬੁਣਾਂਗੇ। 1 2 3 ਧਾਗਾ ਆਪਣੇ ਵੱਲ ਕਰਕੇ ਬਲ ਪਾ ਕੇ ਤੇ ਇੱਕ ਕੁੰਡਾ ਸਿੱਧਾ ਬੁਣਾਂਗੇ। ਅੱਠਵੀਂ ਸਿਲਾਈ ਪੂਰੀ ਉਲਟੀ ਬੁਣਾਂਗੇ। ਨੌਵੀਂ ਸਿਲਾਈ ਇੱਕ ਕੁੰਡਾ ਸਿੱਧਾ ਬੁਣਾਂਗੇ, ਧਾਗਾ ਆਪਣੇ ਵੱਲ ਕਰਕੇ ਬਲ ਪਾਵਾਂਗੇ ਤੇ 4 ਕੁੰਡੇ ਸਿੱਧੇ ਬੁਣਾਂਗੇ। 1 2 3 4 ਧਾਗਾ ਆਪਣੇ ਵੱਲ ਕਰਕੇ 3 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, ਧਾਗਾ ਦੂਸਰੀ ਸਾਈਡ ਕਰਕੇ 4 ਕੁੰਡੇ ਸਿੱਧੇ ਬੁਣਾਂਗੇ। 1 2 3 4 ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਸਿੱਧਾ ਬੁਣਾਂਗੇ।
10ਵੀਂ ਸਿਲਾਈ ਪੂਰੀ ਉਲਟੀ ਉਲਟੀ ਬਣਾਂਗੇ। ਇਹ ਦੇਖੋ ਜੀ 10 ਸਿਲਾਈਆਂ ਦੇ ਵਿੱਚ ਆਪਣਾ ਇਹ ਪੂਰਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਇਹ 10 ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨ ਤੇ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ। ਤੇ ਵੀਡੀਓ ਨੂੰ ਲਾਈਕ ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।